कोई दरवाजा खोलो रे। सर फिक्र मत करो, हम आ गए हैं। प्लीज आपके लाडले आपके चली गए। आपके सबसे अच्छे और फेवरेट बच्चे। अबे यार उठ, ये चाबी लो, जल्दी से दरवाजा खोलो। चाबी खो गई सर। लाइट बंद हो गई है। नाया ਜਾਣ ਕੇ ਵੀ ਕੱਪੜਾ ਧੋਣ ਦੇ ਕੰਮ ਕਰਦੇ ਕਿ ਨਹੀਂ ਕਰਦੇ ਹੁਣ ਦੱਸ ਆਪੀ ਹਾਂ ਨਾਇਆ ਕੋ ਫਿਰ ਮੰਮੀ ਦਾ ਚੂੜੀ ਸੈਨ ਰਾਸਨ ਪਾੜੀ ਦੀ ਮੰਮਾ ਦੋ ਦਿਨੀਆਂ ਆ ਵੇਖੋ ਪੰਜ ਮੇਰੀਆਂ ਨੇ ਨਵਾਂ ਹੀ ਹੈ ਕੋਈ ਚੇਨ ਨੇ ਉਹ ਵੇਖੋ ਹਾਲ ਵੀ ਕਿਵੇਂ अबे मेरी ਅਰਬਾਜ਼ ਦੀ ਕੁਛ ਲੱਗ ਗਿਆ